लो जी, ये गुरुद्वारा साहब का रास्ता आ गया। गुरुद्वारा साहब सामने बाबा वीर सिंह जी नरंगाबादी उन्हां दे मतलब के अंडर आ गया। वैसे गुरुद्वारा जे लाइए तो सरवण कुमार जी के नाम से आ, क्योंकि वो इत्थों आण के इन्होंने पानी लिया ही सरोवर दे विचों, तालाब दे विचों। ये दरबार आ जी, आने वाले कुछ दिनों तक इतने मेला आ, तो फिलहाल दरबार की उसारी का काम चल रहा, मिस्त्री लगे हुए ने। पत्थर लग रहा अंदर, आओ तुम लैके चलते हैं अपन सरवण कुमार की कोई वाले। ये सरोवर बनया है, बहुत पुराना निशान साहब है। पत्थर का काम तो रंडिया थोड़ा। ये सरोवर पिछले कुछ सालों की गल है, जो बहुत टाइम नहीं होया, लाइए चार पांच साल हो गए इतने की तकरीबन बनया है। तो इधर अगे सामने पौना बनिया है बीबिया के इनान करने, बैक साइड से नाल ही परली साइड से खूही आ जाती है सरवण की, जिथों के सरवण पुत्र मापिया का पानी लैन आया ही। इस जगह तो पानी लैन आया ही, तो माँ बाप न वो बहादुर नगर साइड पै जाती है, उधर पै जाता गुरद्वारा साहब, उत्थे छड के आया सी। खूही कच्ची ते सरोवर बन दे नाल फिर खूही भी मतलब के पक्की कर दी गई। लो जी करो दर्शन। वाहेगुरु जी का खालसा वाहेगुरु जी की फतेह। इस जगह तो सरवण पुत्र अपने मां बाप लई सरवण कुमार जी जल लैन आए पीण लई, क्योंकि उन्होंने प्यास लगी। तो इत्थे जो गड़वा मतलब कि विच पाया जल दे भरन लई, वह गुड़ गुड़ की आवाज़ हुई, जिदा आप पानी दे विच कोई चीज़ डुबो के भरन लगी है तो आवाज़ आउंदी पानी की। तो जदों मतलब कि राजा दशरथ सगा मामा है, तो वह आया है, उन्हें जदों वेख्या कि शायद उन्होंने लगा कोई हिरन जां जानवर आ तो शिकार करन आया है, तो उन्हें सामने तीर चलाता। उन्होंने इस चीज़ का पता नहीं लगा भी उहदा ही सगा भाण जा है जिहड़ा तीर दा शिकार होया है। सरोवर बनया, सरोवर दी पिंड दी सेवा लगी सी, ते बहुत सोहना दरबार बनया होया चल रहा है, तो अजे भी बनी जाता है, क्योंकि अजे थोड़ा लम्मा समा लगेगा, कोई पिंड के सहयोग के नाल बन रहा है। तो दरबार बहुत शानदार बन रहा है, अंदर तुम पालकी साहब तुम देखा सी, जिते महाराज साहब का सरूप से वो हूँ किसी वीर ने को बाहर गया है उन्हें सेवा की है। ये स्टेज आ जो मेला लगता है ना, इस स्टेज सजदी है उस साइड के सामने, उधर पंडाल हुंदा वा, संगत बैठी हुंदी है, तो ये स्टेज हुंदी है, आ सारा एरिया इधर संगत बैंदी है। तो बहुत वड्डा मेला लगता है, आने तो कुछ समय के आने वाला इहदा अपना जो पोस्टर मिलेगा आपां जरूर इस जगह बारे तुहानूं मेले बारे दसांगे। तो जिहड़ी भी संगत चाहवान आ, क्योंकि इत्थे जिलियां दी कबड्डी हुंदी है, कबड्डी बहुत वड्डी हुंदी आ, तो
ਇੱਥੇ ਵੱਡੇ ਵੱਡੇ ਜਥੇ ਵੀ ਆਉਂਦੇ ਆ ਜਿਹੜੇ ਇਤਿਹਾਸ ਦੱਸਦੇ ਆ ਇੱਥੋਂ ਦਾ। ਇਹ ਸਾਰਾ ਪੱਥਰ ਲੱਗ ਰਿਹਾ, ਮਿਸਤਰੀ ਲੱਗੇ ਰਹਿੰਦੇ ਨੇ। ਚੱਲਦੀ ਸੇਵਾ ਸੰਗਤਰੇ ਦਾ ਸਹਿਯੋਗ ਦੇ ਨਾਲ ਸੇਵਾ ਚੱਲ ਰਹੀ ਆ, ਅਤੇ ਆਉਣ ਵਾਲੇ ਸਮਿਆਂ ਦੇ ਵਿੱਚ ਦਰਬਾਰ ਕੰਪਲੀਟ ਹੋ ਜਾਊਗਾ। ਇਹ ਦਰਬਾਰ ਬਾਬੇ ਰੱਬ ਜੀ ਦਾ, ਜਿਨ੍ਹਾਂ ਨੇ ਲੰਮਾ ਸਮਾਂ ਸੇਵਾ ਕੀਤੀ ਇੱਥੇ, ਉਹਨਾਂ ਦਾ ਦਰਬਾਰ ਹੈ। ਇੱਧਰ ਬਾਬਾ ਵੀਰ ਸਿੰਘ ਜੀ ਦਾ ਦਰਬਾਰ, ਵੱਡਾ ਦਰਬਾਰ। ਉੱਧਰ ਉਹ ਲੰਗਰ ਹਾਲ ਬਣਿਆ ਹੈ, ਜਿੱਥੇ ਮਤਲਬ ਕਿ ਸਾਹਿਬ ਪਹਿਲਾਂ ਇੱਧਰ ਹੁੰਦਾ ਨਹੀਂ ਸੀ ਕਲੀਅਰਲੀ, ਫਿਰ ਇੱਧਰ ਬਣ ਗਿਆ। ਪਹਿਲਾਂ ਉਹ ਪਿਛਲੀ ਸਾਈਡ 'ਤੇ, ਉੱਧਰਲੀ ਸਾਈਡ 'ਤੇ ਇੱਧਰ ਲੰਗਰ ਹਾਲ, ਉੱਧਰੋਂ ਫਿਰ ਇੱਧਰ ਲੈ ਆਉਂਦਾ। ਇੱਧਰ ਮੱਝਾਂ ਗਾਵਾਂ ਰੱਖੀਆਂ ਹੋਈਆਂ ਬਾਬਾ ਜੀ ਹੋਣਾਂ ਨੇ। ਇਹ ਬਾਹਰ ਸਾਈਡ ਨੂੰ, ਬਾਹਰ ਨੂੰ ਚੱਲ ਜਾਂਦਾ ਦਰਬਾਰ ਦੇ ਬਾਹਰ ਨੂੰ, ਜਦੋਂ ਪਿੰਡ ਵੱਲ ਨੂੰ ਚੱਲ ਜਾਈਏ ਰਸਤਾ। ਅਕਸਰ ਹੀ ਸੁਣਿਆ ਆ ਉਹਦੇ ਇਤਿਹਾਸ ਬਾਰੇ, ਆਪਾਂ ਨਾਨੀ ਜੀ ਤੋਂ ਜਾਣੂ ਹੋਵਾਂਗੇ। ਨਾਨੀ ਜੀ ਆਪਣਾ ਜਦੋਂ ਸਰਵਣ ਇੱਥੇ ਕੋਟਲੀ ਪਿੰਡ ਦੇ ਵਿੱਚ ਪਾਣੀ ਲੈਣ ਆਇਆ ਸੀ, ਅਤੇ ਉਹਦੇ ਨਾਲ ਕੀ ਵਾਰਤਾ ਵਾਪਰੀ ਸੀ? ਉਹਦੇ ਨਾਲ ਜਦੋਂ ਉਹਨਾਂ ਦਾ ਮਾਤਾ ਪਿਤਾ ਸੀ ਨਾ, ਅੱਖਾਂ ਤੋਂ ਮਨੱਖੇ ਸੀ, ਹਾਂਜੀ, ਅੰਦਲੀ ਅੰਦਲਾ ਉਹਨਾਂ ਨੂੰ ਆਉਂਦੇ, ਹਾਂਜੀ, ਉਹਨਾਂ ਦੀ ਵੰਗ ਹੀ ਇੱਕ ਬੰਨੇ ਮਾਂ ਸੀ ਤੇ ਇੱਕ ਬੰਨੇ ਪਿਓ ਸੀ, ਹਾਂਜੀ। ਉਹ ਜਦੋਂ ਆਏ ਬਹਾਦਰ ਨਗਰ ਦੀ ਜੂਹ 'ਚ, ਉਹਨਾਂ ਨੂੰ ਤੇਹ ਲੱਗੀ ਤੇ ਉਹਨਾਂ ਆਖਿਆ ਸਰਵਣ ਪੁੱਤਰਾ ਪਾਣੀ ਲਿਆ ਕੇ ਪਿਆ। ਜਦੋਂ ਪਾਣੀ ਲੈਣ ਆਇਆ ਤੇ ਇਹ ਜਹਰਾਤ ਦਾ ਸਰੋਵਰ ਸੀ, ਖੂਹੀ ਜਿਹੜੀ ਸਰਵਣ ਦੀ ਆ, ਤੇ ਜਹਰਾਤ ਦਾ ਤਲਾਅ ਜਦੋਂ ਵਿੱਚੋਂ ਪਾਣੀ ਭਰਨ ਲੱਗਾ ਤੇ ਉਹ ਲੋਟੇ ਨੇ ਗੁੜ ਗੁੜ ਕੀਤਾ, ਤੇ ਉਹਨੇ ਆਖਿਆ ਖਰੇ ਕੋਈ ਉੱਥੇ ਬੈਠਾ ਸੀ, ਕੀ ਉਹਦਾ ਨਾਂ ਸੀ, ਜਹਰਾਤ, ਉਹਨੇ ਮਾਰਿਆ ਤੀਰ ਤੇ ਭਾਂਜੇ ਦੀ ਮੌਤ ਹੋ ਗਈ। ਜਦੋਂ ਮੌਤ ਹੋ ਗਈ ਉਹਦੇ ਮਾਤਾ ਪਿਤਾ ਨੇ ਆਖਿਆ ਵੀ ਸਰਵਣ ਨੇ, ਇਸ ਤਰ੍ਹਾਂ ਆਹ ਗੱਲ ਹੋ ਗਈ, ਉਹਨਾਂ ਦੇ ਮਾਤਾ ਪਿਤਾ ਨੇ ਇਹ ਸਰਾਪ ਦਿੱਤਾ ਵੀ ਇਹ ਸਾਡੇ ਪੁੱਤਰ ਨੂੰ ਮਾਰਿਆ, ਤੂੰ ਹੀ ਪੁੱਤਰਾਂ ਦੇ ਹੋਵੇ ਨਾ ਮਰੇਗਾ। ਫਿਰ ਉਹ ਧੌਲਰ ਤੋਂ ਡਿੱਗ ਕੇ ਜਹਰਾਜ ਮਰਿਆ ਸੀ। ਤੇ ਇਹ ਇੱਥੋਂ ਬਹਾਦਰ ਨਗਰ ਦੇ ਲਾਗੇ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਵਾ ਉਹਨਾਂ ਦਾ, ਸਰੋਵਰ ਲਾਗੇ ਖੂਹੀ ਬਣੀ ਹੋਈ ਆ ਉੱਥੇ ਨਾ, ਪਹਿਲਾਂ ਉੱਥੋਂ ਤਲਾਅ ਹੁੰਦਾ ਸੀ ਜਿੱਥੇ ਮਤਲਬ ਕਿ ਜਿਹੜਾ ਸਰੋਵਰ ਆ ਨਾ, ਇਹ ਜਹਰਾ ਨੇ ਬਣਾਇਆ। ਅੱਛਾ, ਇਹ ਸਰੋਵਰ ਦਸ਼ਰਥ ਨੇ ਬਣਾਇਆ ਪਹਿਲਾਂ, ਤੇ ਉਦੋਂ ਮਗਰੋਂ ਇਹ ਖੂਹੀ ਫੇਰ ਬਾਅਦ ਚ ਬਣੀ ਆ, ਖੂਹੀ ਵੀ ਨਾਲ ਹੀ ਬਣੀ। ਅੱਛਾ, ਨਾਲ ਹੀ ਖੂਹੀ ਬਣਾ ਦਿੱਤੀ, ਇਸੇ ਵਜਦੀ ਸਰਵਣ ਦੀ ਖੂਹੀ ਆ। ਠੀਕ ਆ ਜੀ। ਤੇ ਇਹ ਇੱਥੇ ਜਦੋਂ ਤੀਰ ਵੱਜ ਗਿਆ ਨੂੰ ਇੱਥੇ ਸਰਵਣ ਪੂਰਾ ਹੋ ਜਾਂਦਾ ਹੈ, ਉਦੋਂ ਬਾਅਦ ਚ ਆਪ ਪਾਣੀ ਲੈ ਕੇ ਗਿਆ ਸੀ ਉੱਥੇ? ਆਪ ਪਾਣੀ ਆਪ ਲੈ ਕੇ ਗਿਆ, ਉਹਨਾਂ ਆਖਿਆ ਨਹੀਂ ਸਾਡੇ ਸਰਵਣ ਦੇ ਹੱਥ ਨਹੀਂ ਗਏ। ਅੱਛਾ, ਉਹਨਾਂ ਪਛਾਣ ਲਿਆ ਸੀ ਪਛਾਣ, ਜਿਹਨਾਂ ਨਾਲ ਤੂੰ ਪਾਣੀ ਲਿਆਇਆ ਨਾ, ਤੇ ਇਹ ਸਾਡੇ ਸਰਵਣ ਦੇ ਹੱਥ ਨਹੀਂ ਹੈਗੇ ਮੇਰੇ ਪੁੱਤ। ਫਿਰ ਇਹਨੇ ਆਪ ਦੱਸਿਆ ਸੀ ਕਿ ਸਰਵਣ ਤੁਹਾਡਾ ਮਤਲਬ ਕਿ ਮੇਰੇ ਹੱਥਾਂ ਤੋਂ ਪੂਰਾ ਹੋ ਗਿਆ, ਮਰ ਗਿਆ, ਪੂਰਾ ਹੋ ਗਿਆ, ਤੇ ਉਹਨੇ ਫਿਰ ਸਰਾਪ ਦਿੱਤਾ ਸੀ। ਉਹਨਾਂ ਸਰਾਪ ਦਿੱਤਾ, ਉਹਨਾਂ ਸਰਾਪ ਦਿੱਤਾ ਕਿ ਤੂੰ ਹੀ ਪੁੱਤਰਾਂ ਦੇ ਹੋਵੇ ਨਾਲ ਹੀ ਮਰੇਂਗਾ, ਜਿਵੇਂ ਆਪ ਅਸੀਂ ਮਤਲਬ ਕਿ ਹੋਕੇ ਨਾਲ ਮਰਨਾ ਹੋਣਾ, ਉਦੋਂ ਹੀ ਮੇਰੇ ਹਿਸਾਬ ਨਾਲ ਉਦੋਂ ਹੀ ਪੂਰੇ ਹੋ ਗਏ ਸੀ। ਧੌਲਰ ਉਹਨੇ ਵੀ ਮਤਲਬ ਮਰੇ, ਜਦੋਂ ਦਿੱਤਾ ਨਾ ਬਨਵਾਸ ਰਾਮ ਤੇ ਲਕਸ਼ਮਣ ਜੀ ਨੂੰ, ਹਾਂਜੀ, ਤੇ ਉਦੋਂ ਫਿਰ ਹੋਕੇ ਨਾ ਮਰਿਆ ਸੀ। ਠੀਕ ਆ, ਇਹ ਕੋਟਲੀ ਪਿੰਡ ਦਾ ਇਤਿਹਾਸ ਆ। ਆਪਾਂ ਅੱਜ ਤੁਹਾਨੂੰ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਤੇ ਜਿਹੜੀ ਖੂਹੀ ਆ ਸਰਵਣ ਦੀ ਖੂਹੀ ਬਣੀ ਬਾਅਦ ਚ ਰਾਜੇ ਦਸ਼ਰਥ ਨੇ ਬਣਾਈ ਆ, ਉੱਥੇ ਸਰੋਵਰ ਵੀ ਹੁਣ ਬਣ ਗਿਆ, ਬਹੁਤ ਵੱਡਾ ਸਰੋਵਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ ਬਾਬਾ ਵੀਰ ਸਿੰਘ ਜੀ ਦਾ, ਉਹ ਬਿਲਕੁਲ ਨਾਲ ਹੀ ਉੱਥੇ ਗੁਰਦੁਆਰਾ ਸਾਹਿਬ ਦੇ ਹੈਗੀ ਆ ਖੂਹੀ, ਉਹਦੇ ਵਿੱਚ ਸਾਰਾ ਬਣਿਆ। ਅੱਛਾ, ਨਿੱਕੀ ਇੱਟ ਦਾ ਬਣਿਆ ਸਾਰਾ।